ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਅੱਜ ਮਨ ਬਹੁਤ ਪ੍ਰਸੰਨ ਹੋਇਆ ਜੋ ਈਕੋ ਸਿੱਖ ਨੇ ਅੱਜ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ ਗੁਰੂ ਹਰ ਰਾਏ ਸਾਹਿਬ ਜੀ ਦੇ ਗੁਰਤਾ ਗੱਦੀ ਦੇ ਵਸ ਸੰਬੰਧ ਵਿੱਚ ਜੋ 14 ਮਾਰਚ ਨੂੰ ਵਾਤਾਵਰਨ ਦਿਵਸ ਮਨਾਇਆ ਜਾ ਰਿਹਾ ਹੈ ਉਸ ਸੰਬੰਧ ਵਿੱਚ ਜੋ ਇਹ ਪ੍ਰਦਰਸ਼ਨੀ ਲਗਾਈ ਗਈ ਹੈ ਇਹ ਦੇਖ ਕੇ ਬਹੁਤ ਮਨ ਪ੍ਰਸੰਨ ਹੋਇਆ ਹੈ। ਨਾਲ ਹੀ ਇਹ ਮਹਿਸੂਸ ਹੋਇਆ ਹੈ ਕਿ ਜੋ ਅਸੀਂ ਲੋਕ ਹਾਂ ਹਾਲੇ ਅਸੀਂ ਵਾਤਾਵਰਨ ਦਿਵਸ ਬਾਰੇ ਜਾਂ ਜੋ ਇਹ ਗਲੋਬਲ ਵਾਰਮਿੰਗ ਦਾ ਇਸ਼ੂ ਹੈ ਜਾਂ ਇਹ ਈਕੋ ਸਿੱਖ ਵੱਲੋਂ ਜੋ ਔਰਗੈਨਿਕ ਲੰਗਰ ਦਾ ਜੋ ਇੱਕ ਕਨਸੈਪਟ ਸ਼ੁਰੂ ਕੀਤਾ ਗਿਆ ਹੈ ਇਹਦੇ ਬਾਰੇ ਅਸੀਂ ਬਹੁਤ ਜ਼ਿਆਦਾ ਚਿੰਤਤ ਨਹੀਂ। ਸੋ ਸਾਨੂੰ ਚਾਹੀਦਾ ਹੈ ਵੀ ਅਸੀਂ ਇਹ ਵਾਤਾਵਰਣ ਨੂੰ ਸਾਫ ਸ਼ੁੱਧ ਰੱਖਣ ਵਾਸਤੇ ਆਉਣ ਵਾਲੀ ਜੋ ਸਾਡੀ ਪੀੜ੍ਹੀਆਂ ਹਨ ਉਹਨਾਂ ਨੂੰ ਇੱਕ ਸੇਫ ਇਨਵਾਇਰਮੈਂਟ ਦੇਣ ਵਾਸਤੇ ਸਾਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ ਔਰ ਵੱਧ ਤੋਂ ਵੱਧ ਜਿਹੜੀ ਹੈ ਔਰਗੈਨਿਕ ਲੰਗਰ ਵੱਧ ਤੋਂ ਵੱਧ ਜੋ ਔਰਗੈਨਿਕ ਸਬਜ਼ੀਆਂ ਹਨ ਜਾਂ ਬੂਟੇ ਹਨ ਜਿਸ ਤਰ੍ਹਾਂ ਵੀ ਜਿਹਦੇ ਨਾਲ ਵਾਤਾਵਰਣ ਸਵੱਛ ਰੱਖਣ ਵਿੱਚ ਸਾਨੂੰ ਮਦਦ ਮਿਲਦੀ ਹੈ ਉਹ ਸਾਨੂੰ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।